ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਵੈਲਕਮ ਟੂ ਕਿਸਾਨਸ ਇਨ ਨੀਡ ਜੋ ਆਪਾਂ ਫੰਡ ਰੇਜ਼ਰ ਕਰ ਰਹੇ ਹੈਗੇ ਆ ਆਪਾਂ 178,000 ਦੇ ਕੋਲ ਆ ਗਏ ਆ ਤਾਂ ਉਹਦੇ ਉੱਤੇ ਜੀ 36,000 ਸਾਨੂੰ ਗਿਫਟਡ ਦੇ ਵਿੱਚ ਵੀ ਮਿਲ ਗਿਆ ਐਕਚੁਅਲੀ ਉਹ ਬਣਨਾ ਚਾਹੀਦਾ ਸੀ 45-50,000 ਪਰ ਅੱਧਿਆਂ ਨੇ ਤੁਸੀਂ ਆਪਣਾ ਬਾਕਸ ਹੀ ਨਹੀਂ ਟਿਕ ਕੀਤਾ ਤਾਂ ਉਹ ਪੈਸਾ ਚੱਲ ਗਿਆ ਹੁਣ ਗੌਰਮੈਂਟ ਦੇ ਕੋਲ ਹੁਣ ਉਹ ਗੌਰਮੈਂਟ ਜੀ ਉਹ ਹੁਣ ਠੀਕ ਆ ਤੁਹਾਨੂੰ ਪਤਾ ਹੀ ਆ ਕਿ ਗੌਰਮੈਂਟ ਦੇ ਵਿੱਚ ਹੁਣ ਤੁਹਾਨੂੰ ਕਿੰਨੇ ਕੁ ਪੈਸੇ ਉਹਨਾਂ 'ਚੋਂ ਮੁੜ ਕੇ ਆਉਣੇ ਉਹ ਤਾਂ ਜੀ ਤੁਹਾਨੂੰ ਆਉਣੇ ਨਹੀਂ ਅਤੇ ਉਹ ਤਾਂ ਜੀ ਹੁਣ ਵਰਤੇ ਜਾਊਗੇ ਗੌਰਮੈਂਟ ਦੇ ਵੱਲੋਂ ਪਤਾ ਨਹੀਂ ਕਿੱਥੋਂ ਵਰਤੇ ਜਾਊਗੇ ਅਤੇ ਆਪਾਂ ਜਦੋਂ ਡੋਨੇਸ਼ਨ ਦੇਣੀ ਆ ਜੀ please take the gift aid box. It's very important that you tick that because that gives you an extra, that gives us an extra amount which we can pass on to the families of the people who have died in the Kissan Morcha. It's in this standoff against the farmers and the government where neither side is backing down, and unfortunately every day people are dying as a result of this, when in reality what everyone just wants is for everyone to go home and to have some sort of solution for this. ਆਪਾਂ ਸਾਰੇ ਇਹੀ ਚਾਹੁੰਦੇ ਆ ਜੀ ਕਿ ਇਹ ਪੀਸਫੁਲ ਸੋਲੂਸ਼ਨ ਹੋਵੇ ਤੇ ਸਾਰੇ ਆਪਾਂ ਆਪਣੇ ਆਪਣੇ ਘਰ ਜਾਈਏ ਜੋ ਹੈਗਾ ਆ ਦਿਸ ਇਜ਼ ਵਾਟ ਵੀ ਵਾਂਟ ਪਰ ਸਥਿਤੀ ਇੱਦਾਂ ਬਣ ਗਈ ਆ ਜੀ ਕਿ ਦੇਰ ਇਜ਼ ਅ ਬਿਗ ਸਟੈਂਡ ਆਫ 2-3 ਲੱਖ ਫਾਰਮਰ ਇਕੱਠਾ ਹੋਇਆ ਆ ਸਾਰੇ ਇੰਡੀਆ ਦਾ ਫਾਰਮਰ ਇਕੱਠਾ ਜੋ ਹੋ ਗਿਆ ਅਤੇ ਇੱਕ ਪਾਸੇ ਸਰਕਾਰ ਆ ਅਤੇ ਗਲਤੀਆਂ ਸਰਕਾਰ ਦੀਆਂ ਵੀ ਹੈਗੀਆਂ ਆ ਅਤੇ ਗਲਤੀਆਂ ਵਿੱਚ ਜਿਹਨਾਂ ਨੂੰ ਕੌਣ ਨਹੀਂ ਗਲਤੀ ਕਰਦਾ ਸਾਰੇ ਗਲਤੀ ਕਰਦੇ ਆ ਬਟ ਹੁਣ ਇਹਦਾ ਹੱਲ ਹੋਵੇ ਐਂਡ ਲੈਟ ਐਵਰੀਵਨ ਗੋ ਹੋਮ ਥੀਸ ਫਾਰਮਰਸ ਇਹਨਾਂ ਨੇ ਕ੍ਰਿਸਮਸ ਲੋਹੜੀ ਜਿੰਨੇ ਵੀ ਤਿਉਹਾਰ ਹੁੰਦੇ ਹੁਣ ਟੈਂਟਾਂ 'ਚ ਹੀ ਜੋ ਹੈਗਾ ਮਨਾਏ ਆ ਹੁਣ ਕੋਈ ਵਜ੍ਹਾ ਹੈ ਜੀ ਕਿ ਇਹ ਆਇਓ ਆ ਇਹ ਵਿਹਲੇ ਤਾਂ ਹੈ ਨਹੀਂ ਹੈ ਨਾ ਕਿ ਇਹਨਾਂ ਨੂੰ ਕੋਈ ਚਾਅ ਤਾਂ ਹੈ ਨਹੀਂ ਕੋਈ ਵੀ ਨਹੀਂ ਕਿਸੇ ਨੂੰ ਵੀ ਚਾਅ ਆ ਕਿ ਬਾਹਰ ਆਪਣੇ ਘਰੋਂ ਨਿਕਲੇ ਖਾਸ ਤੌਰ 'ਤੇ ਕਰੋਨਾ ਦੇ ਟਾਈਮ ਵਿੱਚ ਜਦੋਂ ਦੁਨੀਆ ਵੈਸੇ ਹੀ ਮਰਨ ਦੀ ਹੋਆ ਸੋ ਆਪਣੇ ਸਾਰੇ ਘਰ ਸੁਰੱਖਿਅਤ ਰਹਿਣਾ ਚਾਹੁੰਦੇ ਆ ਇਨਕਲੂਡਿੰਗ ਐਵਰੀਵਨ ਮਾਈਸੈਲਫ ਐਨੀਵਨ yourselves ਆਪਣਾ ਤਾਂ ਇਹੀ ਮੈਸੇਜ ਆ ਬਟ ਦ ਸਿਚੁਏਸ਼ਨ ਇਜ਼ ਸੱਚ ਦੈਟ ਦਿਸ ਇਜ਼ ਦਿਸ ਬਿਗ ਸਟੈਂਡ ਆਫ ਐਂਡ ਹੋਪਫੁਲੀ ਆਪਣੀ ਅਰਦਾਸ ਤਾਂ ਇਹੀ ਆ ਜੀ ਕਿ ਜੋ ਇਹ ਸਾਰਾ ਸਿਚੁਏਸ਼ਨ ਪਿਆਰ ਨਾਲ ਪੀਸਫੁਲੀ ਹੱਲ ਹੋ ਜਾਵੇ ਅਤੇ ਕਿਸੇ ਵੀ ਹੋਰ ਕਿਸੇ ਫਾਰਮਰ ਨੂੰ ਪੂਰਾ ਨਾ ਹੋਣਾ ਪਵੇ ਐਂਡ ਨੋ ਕਿਡ should become an orphan as a result of this, and no woman should become a widower, and no husband should become a widow. ਹੁਣ ਇਹ ਜੋ ਕੋਜ਼ ਹੈਗਾ ਜਿਨ੍ਹਾਂ ਨੇ ਇਹ ਪਲੈਜ ਕੀਤਾ ਕਿ ਜੀ ਆਪਣਾ ਇਹ ਪੈਸਾ ਆਪਾਂ ਪਹੁੰਚਾਉਂਗੇ ਜਿਨ੍ਹਾਂ ਦਾ ਜ਼ਿੰਮੇਵਾਰੀ ਲਈ ਆ ਉਹ ਜਿਨ੍ਹਾਂ ਨੂੰ ਆਪਾਂ ਲੰਬਰਦਾਰੀ ਦਿੱਤੀ ਹੋਆ ਐਸੀ ਜੀ ਉਹ ਮੇਰੇ ਨਾਲ ਹੈ ਜੀ ਤੁਸੀਂ ਅੱਗੇ ਵੀ ਇਹਨਾਂ ਨੂੰ ਦੇਖ ਚੁੱਕੇ ਆ ਰਣਧੀਰ ਸਿੰਘ ਜੋ ਹੈਗੇ ਆ ਹੀਰ ਜਿਹਨੂੰ ਆਪਾਂ ਪਿਆਰ ਨਾਲ ਧੀਰਾ ਕਹਿ ਦਈਦਾ ਧੀਰਾ ਭਾਜੀ ਮਿਡਲੈਂਡ ਲੰਗਰ ਸੇਵਾ ਸੁਸਾਇਟੀ ਤੋਂ ਭਾਜੀ ਵੈਲਕਮ ਬੈਕ ਅਤੇ ਭਾਜੀ ਆਪਾਂ ਜੋ ਹੈਗੇ ਆ ਗੱਲ ਪਿਛਲੀ ਜੋ ਕਰਦੇ ਸੀਗੇ ਵੀ ਵਰ ਟੋਕਿੰਗ ਅਬਾਊਟ ਜੋ ਪਰਿਵਾਰ ਆ ਉਹਨਾਂ ਦੇ ਜੋ ਕਿ ਜਿਹੜੇ ਲੋਕ ਪੂਰੇ ਹੋਏ ਆ ਉਹਨਾਂ ਦੇ ਪਰਿਵਾਰ ਤੁਸੀਂ ਮਿਲੇ ਆ ਉਹਨਾਂ ਨੂੰ ਯੂ've seen the families that are affected by the people who have passed away in these protests. ਉਹਨਾਂ ਬਾਰੇ just please elaborate on that because today what we're doing is all for them. So ਆਪਾਂ ਉਹਦੇ ਬਾਰੇ ਕੁਛ elaborate ਕਰੋ ਮੇਰਾ ਵੀ ਇਹ ਹੈਗਾ ਵੀਰੇ ਹੁਣ ਜਿੰਨੇ ਵੀ ਪਰਿਵਾਰ ਹੈ ਇਹਨਾਂ ਦੀ ਵਿੱਚ ਦਾ ਸਾਨੂੰ ਬੈਕਗਰਾਊਂਡ ਦਾ ਵੀ ਕਈਆਂ ਦੇ ਤਾਂ ਵੈਸੇ ਗਰੀਬੀ ਹੈਗੀ ਆ ਜੀ ਤਾਂ ਕਈਆਂ ਦੇ ਮਕਾਨ ਬਣਾਉਣ ਵਾਲੇ ਬੱਚਿਆਂ ਦੀ ਪੜ੍ਹਾਈਆਂ ਸੋ this list can carry on forever, you know, it's a very long list, you know. ਜਿਹੜਾ ਹੁਣ ਗਾਂ ਪਿਛਲਾ ਹੁਣ ਪਰਿਵਾਰ ਆ ਜੀ ਪਰਿਵਾਰ ਦੇ ਬੱਚੇ ਜੀ ਤਾਂ ਹੁਣ ਆਪਣੀਆਂ ਸਾਡੀਆਂ ਭੈਣਾਂ ਜਿਹੜਾ ਦੇ ਹਸਪੀਟਲ ਲਾਸਟ ਹੋਏ ਉਹਨਾਂ ਨੂੰ ਮੈਂਟਲ ਹੈਲਥ ਦੀ ਵੀ ਬਹੁਤ ਇਸ਼ੂ ਹੋਣੀ ਆ ਜਿਹਨੂੰ ਆਪਣਾ ਮਾਨਸਿਕ ਰੋਗ ਕਹਿੰਦੇ ਹਾਂਜੀ ਹਾਂਜੀ ਜਿਹੜਾ ਹੁਣ ਬੱਚੇ ਵਿਚਾਰੇ ਜਾਂ ਪੜ੍ਹਦੇ ਵੀ ਹੈਗੇ ਆ ਉਹਨਾਂ ਦੀ ਲੌਂਗ ਰਨ ਦੇ ਵਿੱਚ ਉਹਨਾਂ 'ਤੇ ਵੀ ਅਸਰ ਹੋਊਗਾ ਜੀ ਸੋ ਇਹ ਵੀ ਸਾਨੂੰ ਸਾਰਾ ਦੇਖਣਾ ਪੈਣਾ ਨਾ ਸੋ there's a lot to it, you know, but ਬਾਕੀ ਬਸ ਹੁਣ ਮਹਾਰਾਜ ਦੇ ਹੱਥੀ ਆ ਤਾਂ you know it doesn't just end at ਕਿ ਹਾਂ ਇਹ 150 ਪਰਿਵਾਰ ਆ ਜਾਂ ਕੀ ਆ there's a problem
in families everywhere, ਜਿੱਦਾਂ ਗੁਰਪ੍ਰੀਤ ਦੱਸ ਗਿਆ ਸੀ ਸੇਵਿੰਗ ਪੰਜਾਬ ਤੋਂ, there's a big problem with ਨਸ਼ੇ, ਸਹੀ ਬਾਤ ਹੈ and ਜੀ, there's a big problem with cancerous water. ਤੁਸੀਂ ਹੁਣ ਖੁਦ ਪੰਜਾਬ 8 ਹਫ਼ਤੇ ਮੇਰੇ ਖਿਆਲ 6-8 ਹਫ਼ਤੇ ਰਹਿ ਕੇ ਆਏ, 8 ਹਫ਼ਤੇ ਰਹਿ ਕੇ ਆਏ ਆ, ਦਿੱਲੀ ਵੀ ਰਹਿ ਕੇ ਆਏ ਆ, ਤੁਸੀਂ ਖੁਦ ਫਾਰਮਰਾਂ ਨਾਲ ਗੱਲ ਕੀਤੀ ਹੋਗੀ ਕਿ ਉਹਨਾਂ ਦੀ ਪ੍ਰੋਬਲਮਸ ਕੀ ਆ। what's the say give me 5 causes what farmers say to you. ਤੁਸੀਂ ਪੁੱਛਿਆ ਹੋਗਾ ਕਿ ਤੁਹਾਨੂੰ ਕੀ ਪ੍ਰੋਬਲਮ ਹੈ, ਕੀ ਤਕਲੀਫ ਆ, what do they say to you? Very same as everybody we asked, ਜਿਹਨਾਂ ਨੂੰ ਵੀ ਪੁੱਛਿਆ ਵੀ ਆਪਾਂ ਬਹਿ ਕੇ ਟਰਾਲੀਆਂ 'ਚ ਬਹਿ ਕੇ ਵੀ you know ਵੀ ਬਚਤਾ ਕਿਸੇ ਨਹੀਂ, you know ਨਾ ਬਚਤਿਆ ਕੁਛ, so you there's know, no profit, no profit, you know, as it is, you know, and on top of that ਵੀ ਹੁਣ ਆਹ ਜਿਹੜਾ ਗੌਰਮੈਂਟ ਨੇ ਪੰਗਾ ਪਾ ਲਿਆ, you know, ਤਾਂ ਬਾਕੀ ਆਪਣੇ ਕਈ ਹੁਣ ਗਰੀਬ ਘਰਾਂ ਦੇ ਆ, ਤਾਂ mainly it's poverty, you know, that is what we come across quite a bit. but that's not what we're shown. on ਆਪਾਂ ਟੀਵੀ ਤੇ ਤਾਂ ਇਹ ਚੀਜ਼ਾਂ ਸਾਨੂੰ ਦਿਖਾਇਆ ਨਹੀਂ ਜਾਂਦਾ, ਗਾਣਿਆਂ 'ਚ ਤਾਂ ਇਹ ਚੀਜ਼ਾਂ ਸਿਖਾਇਆ ਨਹੀਂ ਜਾਂਦੀਆਂ, so why are we showing an opposite picture? ਆਪਾਂ ਵੀਰੇ ਆਪਾਂ ਦਾ ਖੁਦ ਬਹਿ ਕੇ ਟਰਾਲੀਆਂ 'ਚ ਬਹਿ ਕੇ, you know, ਜਿਹੜੀ ਹੁਣ ਟੀਮਾਂ ਦਾ ਜਿਹੜੀ ਸਾਡੀ ਟੀਮਾਂ ਨੂੰ ਤਾਂ ਸੇਵਾ ਕੀਤੀ ਆ, ਪਰ ਸਾਡਾ ਕੰਮ ਸੀ ਵੀ ਜਾ ਕੇ ਉਹਨਾਂ ਨੂੰ ਹੌਸਲਾ ਦੇ ਨਾਲ ਜਾ ਕੇ give them hope and sit with them, have a chat with them, give them courage, you know, encourage them. So you know, we actually spoke to them on a personal basis, you know, every single day. And it was the same story everywhere. It was, yeah, it was mostly the same story. but ਭਾਜੀ ਆਪਾਂ ਜਦੋਂ ਤੁਹਾਨੂੰ ਪੁੱਛਾਂਗੇ, and ਆਪਾਂ ਹੁਣ ਕਿਤੇ ਵੀ ਪਿੰਡ ਜਾਓ, ਹਰ ਘਰ 'ਚੋਂ ਕੋਈ ਨਾ ਕੋਈ ਬੰਦਾ ਬਾਹਰ ਗਿਆ ਆ, ਸਹੀ ਬਾਤ ਹੈ ਜੀ, ਹੈ ਨਾ, and ਉਹ ਪਿੱਛੇ ਪੈਸੇ ਭੇਜਦਾ, and ਉਹ ਪੈਸੇ ਪਿੱਛੇ ਨਾਲ ਗੁਜ਼ਾਰਾ ਚੱਲਦਾ ਹੈਗਾ. So why is there still poverty by that? There's mass migration in Punjab. People are outside. ਹੱਲੇ ਵੀ ਪੈਸੇ ਦੀ ਥੋੜ੍ਹੇ ਆ ਜੋ ਪਿੱਛੇ ਆ, ਇਹ ਗੱਲ, how does that all add up? Some people might be sitting home and saying, well, hold on. Is this just a blag, or is this a lie, or are they living beyond their means? Are they too extravagant? What is it? ਜਿਹੜੇ ਹੁਣ ਇੱਥੇ ਵੀਰੇ ਸਾਨੂੰ ਕੰਮਾਂ ਦਾ ਪਤਾ ਆ, ਕੰਮ ਤਾਂ ਅੱਗੇ ਇੱਥੇ ਹੈ ਨਹੀਂ, ਹੈ ਨਾ, ਜਿਹੜੇ ਵੀ ਹੁਣ ਇੰਡੀਆ ਵੀ ਜਿੰਨੇ ਵੀ ਦੇਖਦੇ ਉਹਨਾਂ ਨੂੰ ਇਹੀ ਹੁੰਦਾ ਵੀ ਬਾਹਰ ਜਾਣਾ ਕੰਮ ਕਰਨਾ, ਸੋ ਵੀ ਨੋ ਜਸਟ ਅਰਾਊਂਡ ਦ ਕੋਰਨਰ ਹੇਅਰ ਸਾਊਥ, ਤਾਂ ਤੁਸੀਂ 20 ਪਾਉਂਡ ਦਿਹਾੜੀ ਦੇ 15-16 ਘੰਟੇ ਲਾ ਕੇ, ਸੋ ਉੱਥੋਂ ਫਿਰ ਰੈਂਟ ਦੇਣਾ ਅਗਲੇ ਨੇ, ਰੈਂਟ ਦੇਣਾ ਤਾਂ ਉੱਪਰ ਫਿਰ ਜਿਹੜੇ ਹੁਣ ਬਾਹਰ ਸੜਕਾਂ 'ਤੇ ਰਹਿ ਰਹੇ ਆ, ਅੱਧਾ ਦੇ ਬਹੁਤ ਸਾਨੂੰ ਵੀ ਉਹ ਕੇਸ ਆਉਂਦੇ ਰਹਿੰਦੇ ਇੱਥੇ। ਹੁਣ ਲੰਡਨ ਦੀਆਂ ਸੰਸਥਾਵਾਂ ਜਿਹੜੀਆਂ ਬਾਹਰ ਸੜਕਾਂ 'ਤੇ ਲੰਗਰ ਲਾਉਂਦੇ ਆ, ਸਵੱਟ ਵਾਲੇ, ਉਹਨਾਂ ਦੇ ਅੱਗੇ ਬਹੁਤ ਕੇਸ ਆਏ ਆ, ਜਿਹੜੇ ਇੰਡੀਆ ਤੋਂ ਬਹੁਤ ਆਏ ਆ। ਹੁਣ ਤੁਹਾਨੂੰ ਆਪ ਪਤਾ ਤੁਹਾਨੂੰ ਕਿੰਨੇ ਇਮੀਗ੍ਰੇਸ਼ਨ ਦੇ ਕੇਸ ਆਉਂਦੇ ਹੈ ਨਾ, ਤੁਹਾਨੂੰ ਵੀ ਆਏ ਆ, ਤੁਸੀਂ ਲੰਗਰ ਵਰਤਾਉਂਦੇ ਆ, ਤੁਹਾਡੇ ਕੋਲ ਬਹੁਤ ਆਪਣੇ ਵੀ ਆਉਂਦੇ, ਗੋਰੇ ਵੀ ਆਉਂਦੇ ਆ, ਕਿਉਂਕਿ ਇਸ ਸਿਚੁਏਸ਼ਨ 'ਚ ਜੇ ਲੋਕਾਂ ਨੂੰ ਗੋਰੇ, ਜੇ ਆਪਣੇ ਲੋਕ ਸਮਝਦੇ ਆ ਕਿ ਨਹੀਂ ਗੋਰੇ ਅਮੀਰ ਆ, ਉਹਨਾਂ ਕੋਲ ਪੈਸੇ ਆ, there's a lot of ਗੋਰੇ who are penniless. ਸਹੀ ਬਾਤ ਹੈ ਜੀ। ਸੋ ਇਹ ਆ ਵੀ ਜਿਹੜੇ ਕੰਮ ਕਰਦੇ ਹੈਗੇ ਵੀ ਆ, ਤਾਂ they're on minimum wage anyway, so how are they going to afford to pay rent on top of that for ration money, you know, ਤਾਂ ਉੱਪਰ ਦੇ ਫਿਰ ਜਿੰਨੇ ਥੋੜ੍ਹੇ ਵਾਲੇ ਜਿਹੜੇ ਬਚਦੇ ਹੈਗੇ ਆ ਉਹ ਇੰਡੀਆ ਭੇਜਣੇ, ਤਾਂ ਉਹਨਾਂ ਚਲੋ ਸਰਨਾ ਹੈਗਾ, ਤਾਂ ਉਹ ਤਾਂ you better off stopping in India and driving a car or something, ਜਿਵੇਂ ਸਾਨੂੰ ਫਿਰ ਅਗਲਿਆਂ ਨੇ ਹੁਣ ਕਰਜ਼ਾ ਲਾਉਣਾ ਹੁੰਦਾ ਵੀ ਆਪਣੇ ਹੁਣ ਜਿੱਦਾਂ ਵੀ ਆਏ ਹੈਗੇ ਆ, ਤਾਂ however they come out, you know, ਅੱਗੇ ਵੀ you know, ਕਰਜ਼ੇ they take money on loan, you know, so that loan has interest, of course, it's not interest free, of course. so ਉਹਦੇ ਉੱਤੇ ਵਿਆਜ ਚੜਦਾ ਜਾਂਦਾ, ਮਸੀ ਤਾਂ ਵਿਆਜ ਵੀ ਨਹੀਂ ਉਤਰਦਾ ਕਈ ਵਾਰੀ, so the capital still left to be repaid. And like the guys who come here as migrants, how much do they earn? They don't earn a lot, and they have rents to pay, like you said, and so ਉਹਦੇ ਚੋਂ ਬਚਦਾ ਜੋ ਮਾੜਾ ਮੋਟਾ। ਵੀਰੇ ਜਿਹੜੇ ਇੱਥੇ ਦੇ ਜੰਪ ਵਾਲਾ ਕੰਮ ਤਾਂ ਉਹਨਾਂ ਨੂੰ ਨਹੀਂ ਮਿਲਦਾ ਹੈਗਾ, ਹੁਣ ਪਹਿਲੀ ਗੱਲ ਤਾਂ ਹੁਣ ਅਗਲਾ ਐਕਸਪੀਰੀਅੰਸ ਪੁੱਛਣਾ, ਜਿਹੜੇ ਹੁਣ ਇੰਡੀਆ ਤੋਂ ਵੀ ਆਉਂਦੇ ਵਿਚਾਰੇ ਇੰਗਲਿਸ਼ ਤੇ ਨਹੀਂ ਆਉਂਦੀ, ਹੁਣ ਇੱਥੇ ਜਾਂ ਹੁਣ ਕਰੋਨਾ ਆਇਆ ਸੀ, ਆਪਾਂ ਤਾਂ you know faced when corona in the first lockdown in March, you know, a lot of the ਗੁਰਦੁਆਰੇ closed as well, ਤਾਂ ਜਿਹੜੇ ਹੁਣ ਲੰਗਰ ਵੀ ਆਪਾਂ ਵੀ ਜਿਹੜੇ ਇੰਡੀਆ ਤੋਂ ਬੱਚੇ ਆਏ ਵਿਚਾਰੇ, ਤਾਂ ਉਹਨਾਂ ਕੋਲ ਲੰਗਰ ਵੀ ਦੇ ਜੋ ਕਿ ਹੈਗਾ ਸੀ ਨਾ, so it is quite hard, you know. It's ਯਾਨੀ ਇਹ ਦੁਨੀਆ ਦੇ ਉੱਤੇ ਹੀ ਮਾੜਾ ਟਾਈਮ ਸਮਝ ਲਓ ਆਇਆ, ਤੇ ਇਹ ਮਾੜੇ ਟਾਈਮ ਦੇ ਵਿੱਚ ਇੱਕ ਸਟੈਂਡ ਆਫ ਹੋਵੇ, ਪ੍ਰੋਟੈਸਟ ਹੋਵੇ, when everyone should be sitting at home, that's just a tragic issue, ਕਿ ਦੁਨੀਆ ਦਾ ਸਭ ਤੋਂ ਵੱਡਾ ਪ੍ਰੋਟੈਸਟ ਜੋ ਹੈਗਾ
ਇਸ ਵੇਲੇ ਚੱਲ ਰਿਹਾ ਹੈਗਾ ਇਹਦੇ ਨਾਲੋਂ ਜੇ ਕੋਈ ਵੀ ਉਹਨਾਂ 'ਚੋਂ ਇੱਕ ਪਾਰਟੀ ਮੰਨ ਲਵੇ ਕਿ ਚਲੋ ਆਪਾਂ ਗਲਤ ਆ ਜੋ ਵੀ ਆਪਾਂ ਬਹਿ ਕੇ ਸੁਲਝਾ ਲੈਂਦੇ ਮਸਲਾ ਤੇ ਉਹ ਸਾਰਾ it would save people dying but in the interim I mean every day people are going to die in this protest the longer it goes on right of course there's so many tragedies happening you know ਹੁਣ ਆਪਾਂ 8 ਹਫ਼ਤਿਆਂ ਦੇ ਵਿੱਚ ਤਕਰੀਬਨ 10-12 ਮੌਤਾਂ ਦੇਖ ਲਈਆਂ ਉਹ ਵੀ ਸਾਡੇ ਆਪਣੇ ਬਾਰਡਰ ਤੇ ਲਾਗੇ ਛਾਗੇ so and you saw them first hand not saw them first hand but you were there when you saw the people there dead you know you feel it you know ਜਿਹੜੇ ਹੁਣ ਨਾਲ ਆਏ ਹੁੰਦੇ ਪਿੰਡੋਂ ਆਏ ਹੁੰਦੇ ਟਰਾਲੀਆਂ ਚ ਆਏ ਹੁੰਦੇ ਆ so you know and it is very very heartbreaking you know ਤਾਂ ਹੁਣ ਅਗਲਾ ਜਿਹੜਾ ਘਰ ਬਾਹਰ ਛੱਡ ਕੇ ਆਇਆ ਅਗਲਾ ਤਾਂ for a peaceful protest you know ਹੱਕ ਮੰਗਣ ਆਇਆ ਤਾਂ ਹੱਕ ਮੰਗਣ ਆਇਆ ਤਾਂ ਆਪਣਾ ਜਾਨ ਗਵਾ ਗਿਆ ਨਾ ਉਹਨਾਂ ਨੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਕਿ ਆਪ ਸਾਡੀ ਮੌਤ ਇੱਥੇ ਹੋਣੀ ਹੈ ਸਹੀ ਬਾਤ ਹੈ ਕਿੱਥੇ ਜੰਮੇ ਪਲੇ ਸਾਰਾ ਉਮਰ ਕਿੱਥੇ ਰਹੇ ਤਾਂ ਮਰੇ ਜਾ ਕੇ ਕਿੱਥੇ ਜਿੱਥੇ ਦਾਣਾ ਪਾਣੀ ਤੇ ਆਪਾਂ ਕਹਿੰਦੇ ਹੁੰਦੇ ਕਿ ਲਿਖਿਆ ਹੁੰਦਾ but they you know they shouldn't be dying fighting for their rights they shouldn't have to protest for this there should be a peaceful situation resolution here you can't imagine a protest where 200,000-300,000 people would line the streets of London or Birmingham or something like that. We had something similar to the Black Lives Matter protesting all around the world. But ਆਪਾਂ ਇਹ ਨਹੀਂ ਕਦੇ ਸੋਚ ਸਕਦੇ ਕਿ ਇੱਦਾਂ ਇਸ ਸਕੇਲ ਤੇ ਹੋਵੇ and there be no action taken or there would just be a standoff ਜਾਂ encampment ਹੋਵੇ ਸੋ ਆਪਾਂ ਦੇਖੋ ਇਹਨਾਂ ਨੇ ਜ਼ਿੰਮੇਵਾਰੀ ਉਠਾਈ ਹੈ ਰਣਧੀਰ ਸਿੰਘ ਨੇ ਆਪਾਂ ਜੋ ਪੈਸੇ ਇਕੱਠੇ ਕਰ ਰਹੇ ਜੋ 2 ਲੱਖ ਪਾਉਂਡ ਦੇ ਕਰੀਬ ਹੈਗਾ ਆ ਗਿਫਟਡ ਲਾ ਕੇ ਤਾਂ ਤਕਰੀਬਨ 2,30,000 ਦੇ ਲਾਗੇ ਛੱਗੇ ਹੋ ਗਿਆ ਹੁਣ 2,40,000 ਦੇ ਤੇ ਉਹ ਰਣਧੀਰ ਸਿੰਘ ਨੂੰ ਆਪਾਂ ਦੇਣਾ ਰਣਧੀਰ ਸਿੰਘ ਨੇ ਜ਼ਿੰਮੇਵਾਰੀ ਲਈ ਆ ਜੀ ਆ ਸਾਹਮਣੇ ਬੈਠੇ ਆ ਕਿ ਇਹ ਪੈਸੇ ਉੱਥੇ ਪਹੁੰਚਾਊਗੇ ਕੋਈ ਹੇਰਾ ਫੇਰੀ ਨਹੀਂ ਹੋਊਗੀ ਕੋਈ ਕਿਤੇ ਪੈਸਾ ਇੱਧਰ ਉੱਧਰ ਨਹੀਂ ਜਾਊਗਾ ਕੋਈ ਇਹ ਲੱਖ ਪਾਉਂਡ ਦੀ ਤਨਖਾਹ ਨਹੀਂ ਰੱਖੂਗੇ ਵਿੱਚੋਂ ਲੈ ਨਾ ਲਈ ਹੁਣ ਕੱਲ੍ਹ ਨੂੰ ਰੋਲਸ ਰਾਈਸ ਤੇਰੇ ਸਿਆ ਮੈਂ ਹੁਣ ਨਿਗਾਹ ਰੱਖਣੀ ਦਿੱਤੇ ਹੁਣ ਵਕੀਲਾਂ ਦੀ ਅੱਖ ਆ ਗਈ ਤੇ ਹੁਣ ਨਹੀਂ ਤੈਨੂੰ ਇੱਧਰ ਉੱਧਰ ਹਿੱਲਣ ਦੇਣਾ ਪਰ ਦੇਖੋ ਆਹ ਬੰਦਾ ਜੋ ਹੈਗਾ ਆ ਸਾਹਮਣੇ ਸਾਡੇ ਸੋ ਇਹ ਜ਼ਿੰਮੇਵਾਰੀ ਉਠਾਈ ਆ ਸੋ ਆਪਾਂ ਇਹੀ ਇਹਨੂੰ ਲੰਬੜਦਾਰੀ ਦਿੱਤੀ ਵਾ ਆਪਾਂ ਇਹ ਜਾਂਦੇ ਹੁਣ ਸ਼ੋਰਟ ਰੀਲ ਦੇ ਵੱਲ ਥੋੜ੍ਹੀ ਰੀਲ ਤੁਸੀਂ ਦੇਖੋ ਫਿਲਮ ਤਾਂ ਮੈਂ ਤੁਹਾਨੂੰ ਮਿਲਦਾ ਇਸ ਤੋਂ ਬਾਅਦ